ਫਾਈਨਲ ਓਏ ਤੂੰ ਸੁਣਾ ਦੱਸਾਂ ਦਾ ਕੀ ਹਾਲ ਹੈ ਤੂੰ ਠੀਕ ਹੋ ਹਾਂਜੀ ਠੀਕ ਹੈ ਓ ਠੀਕ ਹੈ ਕਰਨ ਦਾ ਤੂੰ ਹੀ ਸੁਣਾ ਠੀਕ ਠਾਕ ਹੋ ਸ਼ੁਕਰ ਹੈ ਅੱਲਾ ਦਾ ਬਾਲਾ ਸਾਹਿਬ ਦਾ ਸੁਣਾ ਠੀਕ ਹੈ ਆਪ ਬਿਲਕੁਲ ਠੀਕ ਨੇ ਓਏ ਨੇ ਕੀ ਮਤਲਬ ਬਾਲਦਾ ਦਾ ਸੁਣਾਓ ਬਾਲਦਾ ਵੀ ਠੀਕ ਹੈ ਆ ਗਈ ਵਾਪਸ ਕਿੱਥੇ ਗਈ ਸੀ ਬੈਂਕਾਕ ਉੱਥੇ ਬਾਬੇ ਪੀਟਰ ਸ਼ਾਹ ਦਾ ਦਰਬਾਰ ਹੈ ਅੱਛਾ ਉਹ ਬੀਅਰ ਦਮ ਕਰਕੇ ਦਿੰਦਾ ਪਹਿਲੂ ਦਮ ਕਰਦਾ ਦਮ ਨਾ ਹੋਵੇ ਫਿਰ ਯਕ ਦਮ ਕਰਦਾ ਆਹ ਹਾ ਹਾ ਕੀ ਬਾਤ ਹੈ ਹੋਰ ਸੁਣਾਓ ਹੋਰ ਸੁਣਾਓ ਭਾਈ ਗੁੱਸਾ ਤਾਂ ਨਹੀਂ ਕਰੋਗੇ ਨਹੀਂ ਜੀ ਇੱਕ ਸਵਾਲ ਦਾ ਜਵਾਬ ਕਰ ਲਈਏ ਨਾ ਪੁੱਛੋ ਇਹ 20 ਕਿਲੋ ਗੋਈ ਦੀਆਂ ਕਿੰਨੀਆਂ ਪੱਥੀਆਂ ਬਣ ਜਾਂਦੀ ਹੈ 20 ਕਿਲੋ 5 26 ਹਾਂ ਬਿਲਕੁਲ ਠੀਕ ਇਹ ਬਕਵਾਸ ਕਰ ਰਹੇ ਆ ਤੁਹਾਡੇ ਮਤਲਬ ਸਿਆਣੇ ਆਦਮੀ ਲੱਗਦੇ ਹੋ ਹਾਂਜੀ ਮੇਰੇ ਵੀ ਇੱਕ ਸਵਾਲ ਦਾ ਜਵਾਬ ਦੱਸੋ ਪੁੱਛੋ ਮੇਰੇ ਬਿਨੇ ਪਾਲਿਆ ਤੋਤਾ ਹਾਂ ਤੋਤੇ ਦਾ ਨਾਮ ਰੱਖਿਆ ਪਸੰਦ ਅੱਛਾ ਪਸੰਦ ਉੱਡ ਕੇ ਘੋੜੇ ਤੇ ਬਹਿ ਗਏ ਅੱਬਾ ਕਹਿੰਦਾ ਪਸੰਦ ਮੇਰਾ ਹੈ ਘੋੜਾ ਕਹਿੰਦਾ ਪਸੰਦ ਮੇਰਾ ਹੈ ਤੁਸੀਂ ਮਨਸਬ ਆਦਮੀ ਹੋ ਤੁਸੀਂ ਇਹ ਦੱਸੋ ਅੱਬੇ ਦਾ ਪਸੰਦ ਹੈ ਜਾਂ ਘੋੜੇ ਦਾ ਪਸੰਦ ਤੇਰੇ ਅੱਬੇ ਦਾ ਉਹਨੇ ਪਾਲਿਆ ਸੀ ਉਹ ਉੱਡ ਕੇ ਮੈਂ ਸਮਝਿਆ ਨਹੀਂ ਕੁਝ ਮੇਰੇ ਬਿਨੇ ਪਾਲਿਆ ਤੋਤਾ ਹਾਂ ਤੋਤੇ ਦਾ ਨਾਮ ਰੱਖਿਆ ਪਸੰਦ ਹਾਂ ਤੋਤਾ ਪਸੰਦ ਉੱਡ ਕੇ ਘੋੜੇ ਤੇ ਬਹਿ ਗਏ ਅੱਬਾ ਕਹਿੰਦਾ ਪਸੰਦ ਮੇਰਾ ਹੈ ਘੋੜਾ ਕਹਿੰਦਾ ਪਸੰਦ ਮੇਰਾ ਹੈ ਤੁਸੀਂ ਮਨਸਬ ਆਦਮੀ ਹੋ ਤੁਸੀਂ ਇਹ ਦੱਸੋ ਅੱਬੇ ਦਾ ਪਸੰਦ ਹੈ ਜਾਂ ਘੋੜੇ ਦਾ ਤੁਸੀਂ ਮੈਨੂੰ ਗੁੰਮਰਾਹ ਕਰ ਰਹੇ ਹੋ ਹਾਂਜੀ ਛੱਡੋ ਇਹ ਸਿਆਣੇ ਆਦਮੀ ਲੱਗਦੇ ਤੁਸੀਂ ਜੀ ਮੈਂ ਸਿਆਣਾ ਆ ਮੈਂ ਕਿਹਾ ਜਿਹੜਾ ਸੁਲਤਾਨ ਰਹੀ ਹੈ ਹਾਂ ਸੁਣਿਆ ਇਹਨੇ ਤੁਹਾਡੀ ਦਾਦੀ ਬੜੀ ਵਾਈ ਬੜੀ ਬਸ ਕਰ ਰਹੇ ਆ ਜਿਹੜਾ ਸ਼ਾਹ ਫਰੀਦੀ ਹੈ ਹਾਂ ਸੁਣਿਆ ਇਹਨੇ ਤੁਹਾਡੀ ਭੈਣ ਖਰੀਦੀ ਆਪ ਤਮੀਜ਼ ਨਾਲ ਗੱਲ ਕਰ ਤਮੀਜ਼ ਨਾਲ ਟਾਈ ਲਾ ਲਈ ਆ ਜਿਹੜਾ ਉਮਰ ਗੁੱਲੇ ਹਾਂ ਸੁਣਿਆ ਇਹਨੇ ਤੁਹਾਡੀ ਭੈਣ ਨੂੰ ਦਿੱਤਾ ਵੱਡਾ ਖੁੱਲੇ ਹਾਂਜੀ ਆ ਜਿਹੜਾ ਸ਼ੇਰ ਮੀਆਂ ਦਾਤ ਹੈ ਹਾਂ ਸੁਣੇ ਤੂੰ ਜਿਵੇਂ ਤੇਰੀ ਭੈਣ ਦੀ ਔਲਾਦ ਆ ਜਿਹੜਾ ਜਿਹੜਾ ਮਾਮਾ ਮੂਨ ਹੈ ਹਾਂ ਸੁਣੇ ਤੇਰੀ ਭੈਣ ਨੂੰ ਬੜਾ ਦਿੰਦਾ ਸਕੂਨ ਹੈ ਹਾਂਜੀ ਆ ਜਿਹੜਾ ਮਨਸੂਰ ਮਲੰਗੀ ਹੈ ਹਾਂ ਸੁਣੇ ਨੇ ਤੇਰੀ ਭੈਣ ਚੌਂਚ ਟੰਗੀ ਕਿਉਂ ਨਹੀਂ ਬੋਲਦਾ ਪਿਆ ਗੋ ਇਹ ਜਾਂਦੇ ਕਿ ਲੈਣਾ ਇੰਜ ਇੰਜ ਕਰ ਰਿਹਾ ਮੈਂ ਕਿਹਾ ਕਰ ਰਿਹਾ ਕਹਿੰਦਾ ਕੋ ਮੈਨੂੰ ਹਵਾਈ ਚੱਪੇ ਦੇਣ ਡਿਆ ਇਹਦਾ ਪਿਓ ਮਰ ਗਿਆ ਇਹਦੀ ਮਾਂ ਤੇ ਇਹਦਾ ਦਾਦਾ ਸੰਗ ਤੋਂ ਡਿੱਗ ਪਿਆ ਇਹਦੀ ਦਾਦੀ ਚੁੱਕ ਕੇ ਲੈ ਗਈ ਇਹਨਾਂ ਘਰ ਚੋਰ ਆ ਗਏ ਇਹਦੀ ਭੈਣ ਦੀ ਇੱਜ਼ਤ ਲੁੱਟ ਕੇ ਲੈ ਗਏ ਇਹਦੀ ਭੈਣ ਨੇ ਤੋਤਾ ਰੱਖਿਆ ਤੇ ਇਸਕੀ ਭੈਣ ਨੇ ਖੋਤਾ ਰੱਖਿਆ ਬਦਤਮੀਜ਼ ਆਦਮੀ ਤੇ ਦੂਜੇ ਦੀਆਂ ਮਾਵਾਂ ਬਣਾ ਤੱਕ ਜਾਂਦੇ ਇਹ ਚਵਲ ਕਹਿੰਦਾ ਇਹਦੀ ਬੁੱਢੀ ਕਹਿੰਦੀ ਮੈਨੂੰ ਤਲਾਕ ਲੈ ਦੇ ਇਹਦੇ ਕੋਲੋਂ ਮੈਂ ਕਿਹਾ ਬਾਜੀ ਕੀ ਹੋਇਆ ਚੰਗਾ ਭਲਾ ਤੇਰਾ ਬੰਦਾ ਕਬੱਡੀ ਦਾ ਪਲੇਅਰ ਕਹਿੰਦੀ ਐਸੀ ਗੱਲ ਦੋਖੇ ਹੱਥ ਲਾ ਕੇ ਭੱਜ ਜਾਂਦਾ ਮੈਂ ਤਾਂ ਬੜੀ ਪਰੇਸ਼ਾਨੀ ਬਣੀ ਨਾ ਹੋਣੀ ਚਾਹੀਦੀ ਹੁਣ ਵਾਕਈ ਪਰੇਸ਼ਾਨੀ ਹੋਏਗੀ ਕਿਵੇਂ ਹੋਏਗੀ ਆ ਕੱਲ ਮੈਂ ਇੱਕ ਡੈਵਲ ਚ ਬੈਠਾ ਵਾਂ ਬਹਿ ਜਾ ਉਹਦੇ ਨਾਲ ਇੱਕ ਬਜ਼ੁਰਗ ਬਹਿ ਗਿਆ ਫੇਰ ਉਹਦੇ ਨਾਲ ਉਹਦੇ ਹੱਥ ਦਾ ਨੀਲੇ ਰੰਗ ਦਾ ਛਾਪਰ ਛਾਪਰ ਆ ਛਾਪਰ ਨਹੀਂ ਕਰਕੇ ਲਿਆ ਮੈਂ ਪੁੱਛਿਆ ਬਾਬਾ ਜੀ ਛਾਪਰ ਚ ਕੀ ਫੇਰ ਅੰਦਰ ਤੂੰ ਪੁੱਛ ਕੇ ਭੈਣ ਦਾ ਰਿਸ਼ਤਾ ਦੇਣਾ ਅੱਛਾ ਕਿੰਨੀ ਮਾੜੀ ਗੱਲ ਹੈ ਬਹੁਤ ਬੁਰੀ ਗੱਲ ਹੈ ਐਂ ਕਰਕੇ ਫੇਰ 10 ਮਿੰਟ ਲੰਘੇ ਨੇ ਛਾਪਰ ਹੀ ਲਿਆ ਮੈਂ ਫੇਰ ਪੁੱਛਿਆ ਬਾਬਾ ਜੀ ਛਾਪਰ ਚ ਕੀ ਅੰਦਰ ਤੂੰ ਪੁੱਛ ਕੇ ਭੈਣ ਦਾ ਰਿਸ਼ਤਾ ਦੇਣਾ ਐਂ ਕਰਕੇ ਮੇਰਾ ਸਟਾਫ ਆਇਆ ਮੈਂ ਛਾਪਰ ਕੋ ਕੇ ਦੌੜ ਲਾਤੀ ਫੇਰ ਛਾਪਰ ਚ ਕੀ ਹੈ ਤੂੰ ਪੁੱਛ ਕੇ ਭੈਣ ਦਾ ਰਿਸ਼ਤਾ ਦੇਣਾ ਹਾਏ ਮੈਂ ਮਰ ਗਿਆ ਤੈਨੂੰ ਕੀ ਹੋਇਆ ਤੂੰ ਪੁੱਛ ਕੇ ਦੂਜੀ ਦਾ ਵੀ ਦੇਣਾ ਹਾਏ ਨਹੀਂ ਮਰ ਗਿਆ ਅੱਲਾ ਦੀ ਜ਼ਿੰਦਗੀ ਕਰੇ ਨਾ ਨਾ ਤੇ ਪਾਕਿਸਤਾਨ ਦਾ ਸਰਮਾਇਆ ਮਰਨਾ ਨਹੀਂ ਹਲੇ ਤੂੰ ਭਾਈ ਜਾਨ ਮੇਰੀ ਗੱਲ ਸੁਣੋ ਕਹਿੰਦੀ ਬੁੱਢੀ ਕਹਿੰਦੀ ਜਾਨੂ ਅਸੀਂ ਕੁੱਤਾ ਰੱਖ ਲਈਏ ਕਹਿੰਦਾ ਜਾਨੂ ਅਸੀਂ ਕੁੱਤਾ ਰੱਖ ਲਿਆ ਉਹਦੀ ਬੁੱਢੀ ਕਹਿੰਦੀ ਨਹੀਂ ਮੇਰੇ ਪਾਸ ਤੂੰ ਹੋ ਤੇ ਆ ਬੇਟਾ ਚਵਲ ਇਹ ਬਾਜ਼ਾਰ ਦੇ ਵਿੱਚ ਗੁੰਗਾ ਬਣ ਕੇ ਮੰਗਦਾ ਸੀ ਇੱਕ ਬੰਦੇ ਨੇ 5000 ਦਾ ਨੋਟ ਦਿੱਤਾ ਉਹਨੂੰ ਕਹਿੰਦਾ ਥੈਂਕ ਯੂ ਆਪਣੀ ਬੁੱਢੀ ਨਾਲ ਬਾਜ਼ਾਰ ਜਾ ਰਿਹਾ ਤੇ ਇਹਦੀ ਬੁੱਢੀ ਨੇ ਹਲਕੀ ਜੀ ਨਾ ਪੁੰਡੀਆਂ ਕਰਕੇ ਕੀਤੀ ਤੇ ਉਹਨੂੰ ਆਂਦਾ ਜਾਨੂ ਮੇਰੇ ਨਾਲ ਬੰਦੇ ਹੱਟ ਰਿਆ ਕਰ ਉਹਨੇ ਕਮੀਜ਼ ਲਾ ਕੇ ਮੋਢੇ ਤੇ ਰੱਖ ਲਈ ਚਲੋ ਇਹਦੇ ਘਰ ਵੀ ਮੁੰਡਾ ਪੈਦਾ ਹੋਇਆ ਤੇ ਆਪਣੀ ਬੁੱਢੀ ਕਹਿੰਦਾ ਮੈਨੂੰ ਬੋਲੀ ਪਿਆ ਓਏ ਮੇਰੀ ਪੀਤੀ ਮੁੰਡਾ ਛੱਡਾ ਭਾਈ ਜਾਨ ਮੈਂ ਬੜਾ ਟੈਨਸ਼ਨ ਦੇ ਵਿੱਚ ਹੈਗਾ ਮੈਨੂੰ ਪਤਾ ਲੱਗਿਆ ਕਿ ਮੇਰੇ ਕੋਲ ਕੰਪਨੀ ਦੀ ਪੇਮੈਂਟ ਹੈਗੀ ਹੈ 1 ਕਰੋੜ ਰੁਪਈਆ 1 ਕਰੋੜ ਰੁਪਈਆ ਮੈਂ ਅਗਲੇ ਪਿੰਡ ਚੱਲਾ ਆਪਣੇ ਦੋਸਤ ਨੂੰ ਮਿਲਣ ਅੰਧੇਰਾ ਬਹੁਤ ਹੋ ਗਿਆ ਵਾਪਸੀ ਆਂਦੇ ਤੇਰੇ ਕੋਲ ਹੀ ਲਾਂਗਾ ਇਹ ਤੇਰੇ ਕੋਲ ਮੇਰੀ ਮਾਨਤ ਹੈਗੀ ਉਹ ਤੀਰ ਤੁਸੀਂ ਲਤੀਫਾ ਸੁਣਿਆ ਤੋਂ ਉਹਨਾਂ ਨੇ ਕੀ ਜਿਹਦੇ ਬਗੈਰਤ ਕਹਿੰਦਾ ਨਹੀਂ ਨਹੀਂ ਦਾਦੀ 1 ਕਰੋੜ ਰੁਪਈਆ ਮੈਨੂੰ ਦੇ ਕੇ ਚਲੇ ਗਏ ਨੇ ਉਹ ਤਾਂ ਡਾਕੂ ਵੀ ਇੱਥੇ ਫਿਰਦੇ ਪਏ ਨੇ ਭਤੀਜੇ ਮੇਰੇ ਨੂੰ ਦੱਸਿਆ ਕਿ ਡਾਕੂ ਸ਼ਹਿਰ ਦੇ ਵਿੱਚ ਵੀ ਨੇ ਕੀ ਤੈਨੂੰ ਅੱਧਰਾ ਕੀ ਹੋਇਆ ਇਹ ਕੀ ਕਾਰਜ ਕਰਨ ਦਿਆ ਤੈਨੂੰ ਪਤਾ ਚਾਚਾ ਕਿੱਥੇ ਮੇਰਾ
ਜਿਸ ਵਿਹੜੇ ਚ ਮਾਂ ਪਿਓ ਨਾ ਹੋਵੇ।